हेलो गाइस, की हाल चाल ने? वेलकम बैक। चल राणिए चल, तेल मुक्का शायद कल दा, पता नहीं स्टार्ट होए कि ना। पंप तक पहुंच जा, जटके पंप तक पहुंच जा। बस यार, एक ना गल और करनी, पर तेल क्यों इतना ज्यादा खान रिजल्ट अपनी यार, मुझे पता नहीं लग रहा यार कि तेल वाए क्यों इतना ज्यादा तेल खांदा जा रहा है। इन्हू पुछना गड्डी भी इन्ना तेल क्यों यार, सारा कुछ सही कराया, हूँ मार रब चली पंप तक, पता नहीं पहुंचे कि ना। कल भी हवा जी लै गई ही, तो चलो चलते हैं अपन। महाराज बाबा जी पंप तक पहुँचा दो करा बस, तो फिर आप पवा लेना जो तेल कट्ठा 200 का है ना। तो यार मैं ये लीडा भी पाइया सर्विस, पता नहीं ये होने वाली कि नहीं होली, कि तुम हिसाब ला लो भी कई जरा तेल की छेकड़ ही कर दें यार पूरी लै थोड़ी खिच के जान देने माड़ी जी, खिचा तेल ज्यादा ना खावे कदे ये ना हो। उधर कुलदीप सदना पैंदा फोन ला के है जान तेल मोके छेती आई, फिलहाल गड्डी पहला पंप ते खड़ना, सब तो वड्डा काम ते होई आ कि पंप ते पहुंच जावे सही यार। पता नहीं यार क्यों जी, एक ना गाइस पिछले टायर पैन वाले ना इतना गड्डी बबलिंग बहुत ज्यादा करदी आ, क्योंकि पिछले टायर बिल्कुल गंजे हुए पे पाने वाले, तो करके बबलिंग बहुत करती है, जो हवा घट होती टायर और टायर गंजे होने करके ना ज्यादा बबलिंग करती है। और गाइस फिर पहला पंप से जाकर दसदा पंप से पहुंचती कि नहीं, तो जो पहुंच गई तो फिर तेल पाए चला जाने गुली आप तेन दस दिन रब भी होने के काम चल रहे। लै करम वाली पहुंच गई तो पंप से, तो पहले ही अगे अल्टो लगी है उधर। शुकर करम वाली पहुंच गई पंप आई जा इधर। पांच सौ का पेट्रोल ना बनता भी की यार है ना, तेल चाचा खांदी बड़ा, पता नहीं सर्विस होने वाली की होने लगा। पांच लीटर से पांच पॉइंट पिया जे 500 का, आ ले जाना ढक्कन मार दे मेरा भरा, चली गई गस चलिए गुली अल। पहला आप गाइस हॉर्न लवाना है अपने जेडे फोन में शूट कर दिया, इतने लवाना आप गार्ड, गार्ड टुटा यार बड़ा भैड़ा लगता। चल करम वाली हूं नहीं बंद होंगी है, गुली लिए गिफ्ट लैके आया कि मैं तुम्हें पता ना गाइस अपने नींबू वाला बूटा बड़ा तगड़ा लगा, हो तो नींबू बहुत लगते ने, मैं थोड़े जे नींबू तोड़ के लाया पिछे पै जाए, 3 किलो 4 किलो नींबू है, मैं चल गुली ने चार चूर पा लेंगे जा खा बोल घर भी खराब ही होने डे। वो गैस हम जाए गुली को मिलते हैं आप, फिर तुम दस दी करना और भिखी मिट चलन डे पटाके पूरे, अज दूजा ना राम मंदिर के उद्घाटन अयोध्या जो कारण च हो तुम दिख रहे नहीं कैमरे जी, देखो देखो दिख रहे ना गैस, वो देखो कैमरे जी भावे ना दे पर मैं दिख रहा है इधर देख लो गुली के काम सरकारी थां कब्जा कर दिया इना इना थां सरकारी सच्ची अपना सरकारी है सरकारी उतना ही बीजे अपा अंब चीकू आलू बुखारे पपीते लगा जे कुछ नहीं भर गया कले बूटे लगे जे लगे हौली चल आज बाजार अपना काम है निके दो चल पा प्रोजेक्ट चलो गए चलिए गुलदी ने नहा तो बिना चक लिया अपा चल घरे चल गया लिया खाइए अंकल जी भी सुद ही स्कूल जाना नहीं तुम्हारे वो आ गया जी पी आर एस समोसे यार वड़ा पाओ बापू तो वड़ा खाता जी लोग इस गार्ड अपा लवा लिया जी पी आर एस सर्विस तो हूँ जहाँ तेल पाया पास माड़ी जी सूई चुकी है नहीं इन्नी क है
ਵੱਧ ਹੀ ਨਹੀਂ ਚੁੱਕੀ ਜਿੰਨੀ ਦਹਿਤ ਜੀ ਤੇਰੀ ਦਹਿਤ ਜੀ ਪੈਣ ਨਹੀਂ ਨਾ ਇੱਦਾਂ ਜੂੰ ਟੀ ਸ਼ਰਟ ਜੋ ਲਾ ਕੇ ਫਿਰਨੇ ਆ ਸੈਨੀ ਠੰਡ 'ਚ ਇੱਥੇ ਬਹਿਨੇ ਆ ਇੱਥੇ ਬਹਿ ਜਿਹੜੋ ਗਰਮੀ ਬੜਾ ਰੇ ਗਾਇਸ ਨੀਵੜ ਤੋਂ ਖਾਣ ਆਏ ਆਪਾਂ ਬੀਕਾਨੇਰ ਪਿਆਰ ਹੋ ਗਿਆ ਟੁੱਟਲਾ ਰਾ ਹਾਫ ਪਲੇਟ ਦੀਦੀ ਉਹ ਹਾਫ ਚੋਂ ਹਾਫ ਖਾ ਲੈਣੇ ਨਾ ਤੈ ਇੰਦਾ ਹੀ ਸ਼ਹਿਰ ਉਹ ਵੀ ਨਹੀਂ ਦਾਦਾ ਆਪਾਂ ਨੂੰ ਨਹੀਂ ਉਹ ਤਾਂ ਆਪਣੇ ਆਪਣੇ ਵੇਲੇ ਟਿੱਕੀ ਆ ਜਾਂਦਾ ਦੂਜਾ ਟਾਇਰ ਖਰਾਬ ਆ ਹਾਂ ਕਰਦੇ ਗੁੱਲੀ ਐ ਮਿਕਸ ਪੈ ਜੇਕਰ ਰੀ ਨਾ ਖਾਈਏ ਚੱਲੀਏ ਫਿਰ ਸੇਮ ਹੀ ਆ ਸੇਮ ਸੇਮ ਆ ਗੁੱਲੀ ਬਾਲਾ ਮਿੱਠਾ ਖਾਣਾ ਤੂੰ ਨਾ ਹੁਣ ਕੀ ਕਰਾਉਣ ਨੇ ਨਹੀਂ ਮੈਂ ਨਹੀਂ ਖਾਣਾ ਮੈਨੂੰ ਜੀ ਪਸੰਦ ਨਹੀਂ ਮਾਸਾ ਖਵਾ ਲੈ ਰਿਹਾ ਗਾਇ ਸਹੀ ਆ ਵੀ ਆ ਹੀ ਗਿਆ ਚੱਲ ਇਹ ਚ ਖੰਡ ਪਾਉਣੀ ਪੈਣੀ ਹੁਣ ਖੰਡ ਪਾਉਣੀ ਪੈਣੀ ਇਹ ਚ ਹੈ ਖੰਡ ਕਿਉਂ ਚਾਹੀ ਚੱਲ ਗੱਡੀ ਜੇ ਕਰਦੇ ਆਪਾਂ ਗੈਸ ਅੱਜ ਰਾਮ ਮੰਦਰ ਕਰਕੇ ਵੇਖੋ ਕੀ ਬਣ ਡਿਆ ਪਖੇੜ ਦਾ ਹਾਲ ਅੱਜ ਲਾਂਚ ਆਇਆ ਨਾ ਰਾਮ ਮੰਦਰ ਤਾਂ ਕਰਕੇ ਛੋਲੇ ਲੈ ਗਏ ਨਾ ਆਹੋ 100 ਗ੍ਰਾਮ ਵੇ ਗੁੱਲੀ ਦਾ ਕੰਮ ਨੇੜੇ ਇੱਧਰ ਚੰਗਾ ਗੋਲ ਹੋਏ ਲੈ ਪਿੱਛੇ ਗੱਡੀ ਕਿੰਨੇ ਲਾਤੀ ਲਿਆ ਕੇ ਗੈਸ ਅੱਗੇ ਕਰੂਜ਼ ਜਾਣ ਦੇ ਕੀ ਕਰਨ ਡਿਆ ਡਰਾਈਵਰ ਲੈ ਚਾਚਾ ਧੂੜਾਂ ਡਾਈ ਆਉਣ ਡਾ ਉਹਦੀਆਂ ਪਤਾ ਨਹੀਂ ਕੌਣ ਜੇ ਮਾੜਾ ਕੋਈ ਨਿੱਕਾ ਸਾਉਂਦ ਨਾ ਸਾਰੀ ਗੱਡੀ ਕੱਚੇ ਲਾ ਲੈਂਦਾ ਉਹਦੇ ਦੇਖਿਓ ਲੈ ਗੱਡੀ ਕਰੂਜ਼ ਵੇਖ ਕੇ ਮੈਨੂੰ ਕਿਹੜਾ ਮੇਰੀ ਚੇਤਾ ਕਰੂਜ਼ ਦਾ ਆ ਗਿਆ ਯਾਰ ਬੜੇ ਦਿਨ ਦੇ ਆਪਣੀ ਕਰੂਜ਼ ਦੇ ਕਿਸੇ ਟਾਈਮ ਦੇ ਨਾ ਪੂਰੇ ਏਰੀਏ 'ਚ ਸਿਰਾ ਕਰਾਇਆ ਹੁੰਦਾ ਕਰੂਜ਼ ਪੂਰੇ ਏਰੀਏ 'ਚ ਚਲੋ ਟਾਈਮ ਟਾਈਮ ਦੀ ਗੱਲ ਹੈ ਯਾਰ ਕੀਤਾ ਤਾਂ ਆਪਾਂ ਇਹ ਤੋਂ ਗਾਂ ਆਉਣ ਵਾਲੇ ਸਮੇਂ ਜੇ ਤੋਂ ਤਗੜੀ ਕੋਈ ਯੰਤਰ ਨਹੀਂ ਲਿਆਉਣਾ ਤੇ ਉੱਤੇ ਨਹੀਂ ਅੰਡ ਕਰਾਉਣੀ ਹੈ ਸਮਾਂ ਸਮਾਂ ਸਮਰੱਥ ਹੈ ਬਾਬਾ ਜੀ ਕੋਈ ਗੱਲ ਨਹੀਂ ਹਾਏ ਨੀ ਦਾਣਾ ਜੀ ਪਤਾ ਨੀ ਤੇਰਾ ਹਾਏ ਅੱਗੇ ਚੱਲ ਚੱਲ ਆ ਗਿਆ ਮਿੱਤਰਾ ਹਾਏ ਅੱਗੇ ਮਟਰ ਖਾਣ ਡਿਆ ਗੈਸ ਘਰੇ ਆਇਆ ਹੁਣੇ ਚ ਮੈਂ ਤੇ ਮਟਰ ਲਿਆ ਕੇ ਆਇਆ ਮਟਰ ਕੱਢਣ ਡਿਆ ਮੈਂ ਤੇ ਅਸ਼ਮੀਤ ਮੇਰਾ ਪੁੱਤ ਕੰਮ ਕਰਨ ਡਿਆ ਇਹਨੂੰ ਨੂੰ ਸਾਡਾ ਹੈ ਮੁੰਨੂ ਹਾਂ ਵੈਰੀ ਗੁੱਡ ਮੰਮੀ ਦੁਕਾਨ ਤੇ ਜਾਈ ਗੈਸ ਅਸ਼ਮੀਤ ਰੋਤੀ ਰੁੱਸ ਕੇ ਦੇਖੋ ਵੇਖੋ ਮੂੰਹ ਵੇਖ ਤੇ ਰੰਡੀ ਕਿਹੜਾ ਰੁੱਸ ਗਈ ਇਹ ਕਹਿੰਦਾ ਰਹੀ ਸੀਮੈਂਟ ਖਾਂਦੀ ਯਾਰ ਚਿੱਟਾ ਚਿੱਟਾ ਜਿਹਾ ਤੇ ਮੈਂ ਦੌਕਾ ਮਾਰਾਂ ਵੇਖੋ ਐਂ ਰੁੱਸ ਕੇ ਖਲੋਤੀ ਹੁਣ ਉੱਥੇ ਲੈ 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 ਗਾਇਸ ਪਿੰਡ ਦੀਆਂ ਸ਼ਾਮਾਂ ਵੇਖ ਲਓ ਇਸ ਤਰ੍ਹਾਂ ਦੀਆਂ ਪੈ ਹੀ ਨਹੀਂ ਰਹੇ ਆਹ ਜਿਹੜਾ ਨਜ਼ਾਰਾ ਨਾ ਸਿਆਲ 'ਚ ਹੀ ਮਿਲਦਾ ਬਸ ਇਕੱਲਾ ਵੀ ਬਹੁਤ ਸ਼ਾਂਤੀ ਦਰਿਆ ਸਭ ਦਾ ਪਾਰ ਹੋ ਰਿਹਾ ਇੱਧਰ ਅਤੇ ਮਾੜੀ ਮਾੜੀ ਧੁੰਦ ਪੈਣੀ ਸ਼ੁਰੂ ਹੋ ਗਈ ਆ ਅਤੇ ਬਹੁਤ ਵਧੀਆ ਵੀ ਘੈਂਟ ਜਿਹਾ ਕੰਮ ਲੱਗਦਾ ਹੈ ਨਾ ਬਹੁਤ ਜ਼ਿਆਦਾ ਵਧੀਆ ਅਤੇ ਵਧੀਆ ਵਧੀਆ ਸੀਨ ਬਹੁਤ ਵਧੀਆ ਲੱਗਦਾ ਯਾਰ ਘੈਂਟਾ ਕੰਮ ਸੁਣੋ ਰਹਿ ਰਾ ਸਾਹਿਬ ਦਾ ਪਾਠ ਹੋ ਰਿਹਾ ਨਾ ਇਹ ਗੁਰਦਾ ਸਾਹਿਬ ਆਪਣੇ ਪਿੰਡ ਦਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਹੁਣ ਜੋਰ ਸ਼ਾਮਾਂ ਪੈਂਦੀਆਂ ਗਈਆਂ ਠੰਡ ਸ਼ੁਰੂ ਵੱਧ ਹੀ ਜਾਣੀ ਬਸ ਵੱਧ ਹੀ ਜਾਣੀ ਹੁਣ ਹੱਥ ਮੇਰੇ ਐਂ ਠਰੀ ਜਾਂਦੇ ਫੋਨ ਨਾਲ ਜਿਹੜੇ ਵੀਡੀਓ ਸ਼ੂਟ ਕਰ ਆਹ ਦੇਖੋ ਖੇਤਾਂ ਹਾਂ ਤੁਹਾਨੂੰ ਖੇਤ ਜਾ ਆਉਣਾ ਬਹੁਤ ਘੈਂਟ ਨਜ਼ਾਰਾ ਹੁਣ ਜ਼ਿਆਦਾ ਇੱਟ ਵਜੇ ਤੇਲ ਮੁੱਕ ਗਿਆ ਸਵੇਰ ਦੀ ਤੇਲ ਮੁੱਕੀ ਜਾਂਦਾ ਮੇਰੇ ਸੰਦਾਂ 'ਚ ਮੈਨੂੰ ਕੀ ਗੱਲ ਅੱਜ ਉਹ ਖੇਤ ਜਾ ਕੇ ਮਿਲਦਾ ਦਿਖਾਉਣਾ ਅਤੇ ਪੀਸ ਸਕੂਲ ਜਾ ਕੰਮ ਅਤੇ ਗਾਇਸ ਕਰਦੇ ਹਾਂ ਬਲੌਗ ਨੂੰ ਇੱਥੇ ਖਤਮ ਅਤੇ ਜਿਹੜੀ ਮੈਂ ਕੱਲ੍ਹ ਤੁਹਾਨੂੰ ਗੱਲ ਦੱਸੀ ਨਾ ਵੀ ਅਲਟੋ ਤੇਲ ਬੜਾ ਖਾਣ ਦੀ ਜੇ ਇਹ ਚੀਜ਼ ਬਾਰੇ ਕਿਹਨੂੰ ਨੌਲੇਜ ਹੈਗੀ ਨਾ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਅਲਟੋ ਇਹਨਾਂ ਤੇਲ ਕਿਉਂ ਖਾਣ ਡੀ ਯਾਰ
ਵੀ ਤੁਸੀਂ ਦੱਸਣਾ ਵੀ ਕਈ ਜਿਹੜਾ ਤੇ ਇਹਨਾਂ ਸਿਰਾ ਕਰਾਤਾ ਇਹਨੇ ਨਾ 300-300 ਰੁਪਈਏ ਚ ਲੱਗ ਗਏ ਪਿੰਡਾਂ ਇੱਕ ਦੋ ਮਤਲਬ ਕਿ 10-15 ਕਿਲੋਮੀਟਰ ਚ 300 ਰੁਪਇਆ ਤੇਲ ਖਾ ਗਈ ਇੱਕ ਦਿਨ ਜਿਹਦੇ ਨੇ ਲੀਡਾਂ ਪਾਈਆਂ ਉਦੋਂ ਦਾ ਚਲੋ ਮੈਨੂੰ ਪਤਾ ਨਹੀਂ ਮੈਂ ਕਿਤੇ ਦੂਰ ਗੱਡੀ ਖੜੀ ਨਹੀਂ ਆਪਾਂ ਤੇਲ ਬਹੁਤ ਜ਼ਿਆਦਾ ਖਾਣ ਡੇ ਯਾਰ ਅਤੇ ਜੇ ਕਿ ਭਰਾ ਨੂੰ ਇਹ ਚੀਜ਼ ਦੀ ਨੌਲੇਜ ਹੈਗੀ ਵੀ ਇਹ ਕੀ ਤਾਂ ਕੀ ਕਾਰਨ ਆ ਕੀ ਫਾਲਟ ਹੋ ਸਕਦਾ ਜਾਂ ਸਰਵਿਸ ਦਾ ਫਾਲਟ ਹੋ ਸਕਦਾ ਅਤੇ ਕਮੈਂਟ ਕਰਦੇ ਜ਼ਰੂਰ ਚੰਗਾ ਅਤੇ ਬਾਕੀ ਅੱਜ ਦੇ ਵਲੋਗ ਲਈ ਇੰਨਾ ਹੀ ਮਿਲਦੇ ਹਾਂ ਨੈਕਸਟ ਵਲੋਗ 'ਚ ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਏ ਬਾਏ ਅਤੇ ਚੈਨਲ ਸਬਸਕ੍ਰਾਈਬ ਵੀ ਨਹੀਂ ਕੀਤਾ ਕਰਦੇ ਯਾਰ ਅਤੇ ਹਾਂ ਮਿਲਦੇ ਹਾਂ ਨੈਕਸਟ ਵਲੋਗ 'ਚ ਅਤੇ ਜਿਹੜੀ ਮੈਂ ਗੱਲ ਕੀਤੀ ਦੱਸਿਓ ਮੇਰੇ ਭਰਾ ਜ਼ਰੂਰ ਵੀ ਇਹਦਾ ਕੀ ਫਾਲਟ ਹੋ ਸਕਦਾ ਬਾਏ ਬਾਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।